सलाम पाकिस्तान नाजरीन, मैं तुहाडा होस्ट तुहाडा दोस्त साजिद रिजवी ते तुसी वेख रहे हो प्रोग्राम कारीगर, जिंदे विच मैं तुहानू विखावांगा कि शहर लाहौर और पाकिस्तान के दूसरे शहरों के जिहड़े कारीगर ने मुख्तलिफ शोबे दे विच काम करते हैं उन्हां दे बारे तुहानू मैं दसांगा, उन्हां नाल मुलाकात करावांगा। अज मैं मौजूद हाँ लाहौर के एक कारीगर कोल जिहड़ा गड्डी पुरानी नूं बिल्कुल नवीं कर दिंदा है और वह लाहौर के ऐसे जगह पर बैठा है जिथे कोई वर्कशॉप नहीं हैगी, सिर्फ और सिर्फ वह कला बैठा है। वो को पुछने कि लोग थोड़े को किस तरह पहुँचते हैं, तो आओ चलने उस कारीगर वाल। जी अस्सलाम वालेकुम। वालेकुम सलाम। हाँ जी उस्ताद जी, की हाल है? ठीक है। अच्छा उस्ताद जी, थोड़ा नाम की है? मुहम्मद आशिक नाम है जी। मुहम्मद आशिक, आशिक साहब की काम करते हो तुसी दुकान दे विच? तुसी गड्डियां मरम्मत करने हैं जी, बस। गड्डियां मरम्मत दा की करते हो, इंजन करते हो, इलेक्ट्रिशियन हो? नहीं नहीं नहीं, अगर टूट भज हो जाती बाडी दी, ये वो सारा सिस्टम है। अच्छा अच्छा, तुसी लाहौर दे बड़े एक उस जगह दे बैठे हो जिथे वर्कशॉपां नहीं हैगियां, यानी कि बलालगंज भी नहीं, ये चलारा भी नहीं, ये लाहौर की कोई मार्केट नहीं, टाउनशिप मार्केट नहीं, कोई चीज़ नहीं, बिल्कुल एक उजाड़ बिया बाणे इलाका है जिथे तुसी डेरा ला के बैठे हो, तो तुहाडे कोल लोग किस तरह पहुँचते हैं? सिर्फ तलक की वजह तो आ जाते हैं लोग जी। तलक की वजह तो कितनी देर तो तुसी काम कर रहे हो? मैं 90 तो काम कर रहा हूं। 1990 तो तुसी ए काम कर रहे हो, यानी कि 33-34 साल हो गए ने। हाँ जी इस तरह ही है ना जी। हाँ जी गल है। ते काम ए जेड़ा तुसी करदे हो ए डेंटिंग बेंडिंग दा ए, चेसी दा ए, कादा काम करदे हो? ए काम करने जी, कोई मरम्मत टुट भज हो जांदियां ने ओ टुट वेल्डिंग करने आ। ते उस्ताद जी, मार्केट दे विच बड़े बड़े लोग बैठे ने, लोग तुहाडे कोल किवें आ जांदे ने? इन्ना ही तल्लक है तुहाडा कि जेड़ा रोज तुहाडे कोल लोग इन्नी लाइनां लगियां हुंदियां ने, ए भी गड्डी खलोती है, एक बड़ा भी मजदा खलोती हुई है, की सूरत हाल है इत्थे? रिक्शा दियां भी लाइनां लगियां हुंदियां ने। ਸਾਡਾ ਟਾਂਕਾ ਚੰਗਾ ਹੈ ਜੀ। ਤੁਹਾਡਾ ਟਾਂਕਾ ਚੰਗਾ? ਹਾਂਜੀ ਸਾਡਾ ਟਾਂਕਾ ਚੰਗਾ ਤਰੀਕੇ ਨਾਲ ਟਾਂਕਾ ਲਾਉਂਦੇ ਹਾਂ, ਸਾਫ਼ ਸੁਥਰਾ ਕਰਕੇ ਟਾਂਕਾ ਲਾਉਂਦੇ ਹਾਂ, ਟਾਂਕਾ ਮਜ਼ਬੂਤ ਹੋ ਜਾਂਦਾ ਹੈ। ਇਹ ਟਾਂਕਾ ਤੁਸੀਂ ਗੱਡੀਆਂ ਨੂੰ ਲਾਉਂਦੇ ਹੋ ਜਾਂ ਆਵਾਮ ਨੂੰ ਵੀ ਲਾ ਦਿੰਦੇ ਹੋ? ਗੱਡੀਆਂ ਵੀ ਲਾਉਂਦੇ ਹਾਂ ਜੀ। ਗੱਡੀਆਂ ਨੂੰ ਹੀ ਲਾਉਂਦੇ ਹੋ? ਗੱਡੀਆਂ ਨੂੰ ਹੀ ਲਾਉਂਦੇ ਹਾਂ ਜੀ। ਅਤੇ ਕੀ ਜਿਹੜੇ ਤੁਹਾਡੇ ਹੁਣ ਨਵੇਂ ਜਿਹੜੇ ਕਾਰੀਗਰ ਨੇ, ਲੋਕ ਨੇ ਨਵੇਂ ਜਿਹੜੇ ਬੱਚੇ ਕੰਮ ਕਰਦੇ ਪਏ ਨੇ, ਉਹਨਾਂ ਨੂੰ ਤੁਸੀਂ ਕੀ ਪੈਗਾਮ ਦਿਓਗੇ ਕਿ ਕਿਸ ਤਰ੍ਹਾਂ ਕੰਮ ਕਰੋਗੇ ਲੋਕ ਤੁਹਾਡੇ ਕੋਲ ਕੰਮ ਕਰਾਉਣ ਆਉਣ? ਸਾਹਿਬ ਜੀ ਇਸ ਫੀਲਡ 'ਚ ਕੋਈ ਆਉਂਦਾ ਹੀ ਕੋਈ ਨਹੀਂ ਜੀ ਹੁਣ। ਅੱਛਾ। ਹਾਂ ਬਸ ਹੁਣ ਬਸ ਲੋਕ ਤਰਦਾ ਕੰਮ ਹੀ ਕਰਦੇ ਨੇ, ਸਿਸਟਮ ਹੀ ਹੈ ਸਾਡਾ, ਅੱਛਾ ਪ੍ਰੋਪਰ ਕੰਮ ਹੈ, ਲੋਕ ਲਗੇ ਆਉਂਦੇ ਨੇ ਮਗਰ ਚੱਲੇ ਆਉਂਦਾ। ਨਾਗਰੀਨ ਤੁਸੀਂ ਦੇਖੋ ਕਿ ਮੇਰਾ ਖਿਆਲ ਹੈ ਕਿ ਇਸ ਟਾਈਮ ਕੋਈ 50-55 ਜਾਂ 60 ਸਾਲ ਦੀ ਉਮਰ ਹੈ ਅਤੇ ਹਜੇ ਵੀ ਗੱਡੀਆਂ ਦੇ ਥੱਲੇ ਵੜ ਕੇ ਇਹ ਕੰਮ ਕਰਦੇ ਨੇ। ਇਹ ਥੱਲੇ ਵੜੇ ਹੋਏ ਸਨ ਅਤੇ ਮੈਂ ਇਹਨਾਂ ਨੂੰ ਦੂਰੋਂ ਆਵਾਜ਼ ਦੇ ਕੇ ਇਹਨਾਂ ਨੂੰ ਬਾਹਰ ਕੱਢਿਆ ਕਿ ਤੁਸੀਂ ਬਾਹਰ ਆ ਜਾਓ, ਅਸੀਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਹਾਂ। ਅਤੇ ਇਹ ਜਵਾਨਾਂ ਵਾਂਗੂ ਕੰਮ ਕਰਦੇ ਜੇ, ਜਿਹੜੀ ਮਰਜ਼ੀ ਗੱਡੀ ਚੁੱਕ ਦਿੰਦੇ ਨੇ? ਸਰਕਾਰੀ ਅਦਾਰਿਆਂ ਦਾ ਵੀ ਕੰਮ ਕਰਦੇ ਹੋ ਅਤੇ ਪ੍ਰਾਈਵੇਟ ਵੀ ਕਰਦੇ ਹੋ? ਸਰ ਪ੍ਰਾਈਵੇਟ ਵੀ ਕਰਨਾ, ਸਰਕਾਰੀ ਵੀ ਕਰਨਾ। ਤੁਸੀਂ ਇਹ ਡਰਾਮ ਦੇ ਗੱਡੀ ਲਾ ਦਿੰਦੇ ਹੋ, ਜੇ ਇਹ ਗੱਡੀ ਤੁਹਾਡੇ ਤੋਂ ਉੱਤੇ ਡਿੱਗ ਪਵੇ ਤਾਂ ਕੀ ਕਰੋਗੇ? ਤੁਹਾਡਾ ਤਾਂ ਕੁਛ ਗਿਰਦ ਵੀ ਨਹੀਂ ਹੈਗਾ, ਇਕੱਲੇ ਹੀ ਤੁਸੀਂ ਕੰਮ ਕਰਦੇ ਹੋ ਨਾਜ਼ਰੀਨ, ਇਕੱਲੇ ਹੀ। ਇੱਕ ਇਕੱਲਾ ਬੰਦਾ ਸਵੇਰੇ 8 ਵਜੇ ਆਉਂਦਾ, ਜੇ ਰਾਤ ਦੇ 10-11 ਵਜੇ ਤੱਕ ਇੱਥੇ ਜਿਹੜਾ ਇੱਕ ਸੜਕ ਹੈ ਚੱਲਦੀ ਛੋਟੀ ਜਿਹੀ ਸਰਵਿਸ ਰੋਡ ਹੈ ਜਿੱਥੇ ਬੈਠਾ, ਸ਼ਗਿਰਦ ਕਿਉਂ ਨਹੀਂ ਰੱਖਦੇ ਜੀ ਤੁਸੀਂ? ਸ਼ਗਿਰਦ ਰੱਖਣੇ ਆ ਪਰ ਕੰਮ ਕਰਦੇ ਨਹੀਂ, ਸ਼ਗਿਰਦ ਕਹਿੰਦੇ ਨੇ ਉਂਝ ਖਰਚਾ ਦਿੱਤੀ ਜਾਓ, ਬਸ ਉਂਝ ਖਰਚਾ ਦਿੱਤੀ ਜਾਓ। ਅਤੇ ਇਹਨਾਂ ਦੀ ਦਿਹਾੜੀ ਠੀਕ ਲੱਗ ਜਾਂਦੀ ਹੈ? ਬਸ ਮਜ਼ਦੂਰੀ ਬਣ ਰਹੀ ਤਾਂ ਲੱਗੇ ਆ ਨਾ। ਨਾਜ਼ਰੀਨ ਮੈਂ ਤੁਹਾਡੀ ਮੁਲਾਕਾਤ ਕਰਵਾਈ ਹੈ ਇੱਕ ਵੈਲਡਰ ਨਾਲ, ਜਿਹੜੇ ਗੱਡੀਆਂ ਨੂੰ ਵੈਲਡਿੰਗ ਕਰਦੇ ਨੇ, ਗੱਡੀਆਂ ਦੀਆਂ ਚੇਸੀਆਂ ਵੈਲਡ ਕਰਦੇ ਨੇ, ਅਤੇ ਹਾਲਾਂਕਿ ਵੈਲਡਿੰਗ ਵਾਲਿਆਂ ਦਾ ਕੰਮ ਹੈ ਖਿੜਕੀ ਦਰਵਾਜ਼ਿਆਂ ਦਾ, ਲੇਕਿਨ ਇਹ ਗੱਡੀਆਂ ਦੀਆਂ ਚੇਸੀਆਂ, ਗੱਡੀਆਂ ਦੇ ਬੰਪਰ ਔਰ ਗੱਡੀਆਂ ਦਾ ਪਤਾ ਨਹੀਂ ਕੀ ਕੁਝ ਵੈਲਡਿੰਗ ਕਰ ਦਿੰਦੇ ਨੇ। ਅਤੇ ਨਾਜ਼ਰੀਨ ਮੈਂ ਇਹ ਕੋਸ਼ਿਸ਼ ਕਰਾਂਗਾ ਕਿ ਅੱਗੇ ਤੁਹਾਡੀ ਮੁਲਾਕਾਤ ਮਜ਼ੀਦ ਕਾਰੀਗਰਾਂ ਨਾਲ ਜਿਹੜੇ ਇਸੇ ਤਰ੍ਹਾਂ ਹੀ ਆਵਾਮ ਦੀ ਖਿਦਮਤ ਕਰ ਰਹੇ ਨੇ, ਪਬਲਿਕ ਦੀ ਖਿਦਮਤ ਕਰ ਰਹੇ ਨੇ, ਸਾਡੇ ਮੁਲਕ ਦਾ ਨਾਮ ਰੋਸ਼ਨ ਕਰਦੇ ਨੇ, ਉਹਨਾਂ ਨਾਲ ਮੁਲਾਕਾਤ ਕਰਵਾਵਾਂ। ਅਤੇ ਨਾਜ਼ਰੀਨ ਅਗਲੇ ਪ੍ਰੋਗਰਾਮ ਤੱਕ ਮੈਨੂੰ ਅਤੇ ਮੇਰੇ ਕੈਮਰਾਮੈਨ ਫਾਹਦ ਅਲੀ ਨੂੰ ਦਿਓ ਇਜਾਜ਼ਤ, ਰੱਬ ਰਾਖਾ।